सुखबीर सिंह बादल जपजी साहब का पाठ मुकम्मल नहीं कर सकता ते मैं उन्हूं कहा सी दोने प्यो पुत्र रल के पांच पौड़ियां नहीं मुकम्मल कर सकते पाठ की तो गल बहुत दूर है। इन्नी एक्सप्लॉयटेशन पंथ की इस शक्ति और जज्बातों की इस परिवार ने की और किसी ने नहीं की। बदकिस्मती दे नाल गुरद्वारा प्रबंध उन्हां दे हत्थां विच है जिन्हां दे हत्थां विच कौम दी बागडोर चली गई, श्रोमणी कमेटी दा प्रबंध चलिया गया। 50 साल हो गए उन्हां ने श्रोमणी कमेटी ते कब्जा, अकाली दल ते कब्जा, पंथ ते कब्जा। साडा ख्याल सी कि बादलों का सूफड़ा असी सारे रल के पंजाब विच पहला साफ करांगे। अकाल चैनल नू सब्सक्राइब करो, नवी वीडियोस दी नोटिफिकेशन दे लई बेल आइकन नू क्लिक करना ना भूलना। पंथ दी होनी वास्ते फिक्र लेके जुड़ी गुरु रूप साध संगत और मंच ते विराजमान समूह पंथ दिया नामावर शख्सियतां जो ये दर्द आप जी नाल सांझा करन वास्ते जुड़ियां हन, आओ फतेह बुला के अगली गल शुरू करिए। वाहिगुरू जी का खालसा, श्री वाहिगुरू। अज दा जो इकट्ठ है इसनू बड़ा शानदार नाम दिता है और सफरे अकाली लहर, इस दे आले दुआले आपां सारी गलबात करनी है। ये सफर विधिवत तरीके नाल लगभग 100 वरे पहला शुरू होया 1920 विच, और उस तो पहला गुरुद्वारा सुधार लहर बड़े प्रचंड रूप विच सिख कौम वल्लों उहदे विच योगदान पाया जा रहा सी, तां कि गुरुद्वारियां दे प्रबंध जिहड़े हन वह महंतां पासों उन्हां नूं आज़ाद करवाया जाए। इस दे विच ननकाणा साहब दा मोर्चे दा जिक्रे खैर है, सर्वश्रेष्ठ है। उस मोर्चे तो बाद एक नवी सफबंदी, एक नवी जथेबंधक अंगड़ाई सिख कौम ने लई, ते 1920 विच श्रोमणी अकाली दल इस आशे नाल होंद विच आया कि गुरुद्वारियां दी आज़ादी लई अंग्रेज़ और महंतां दे खिलाफ जो लहर खड़ी की गई है उसनू सही दिशा प्रदान करन दे वास्ते एक पंथक जथेबंदी दी जरूरत है, जो जथेबंदी श्रोमणी अकाली दल दे नाम हेठ अज तो 100 वरे पहला कायम की गई। ये सफ़र जिसका जिक्र अज दी कन्वेंशन दे नाल जुड़िया है, इहदा लगभग 100 वरा मुकम्मल हो गया। साध संगत इतिहास अपने आप नूं दोहराउंदा है, अज 100 साल बाद कौम नूं ये लोड़ पै गई है कि गुरुद्वारियां दी आज़ादी दे वास्ते महंतां दे नाम बदल गए हन, महंतां दे चेहरे बदल गए हन, लेकिन कारगुजारियां उस तो भी बदतर हो गई हैं। इस करके हुण गुरद्वारा साहब दे समुचे निज़ाम नू लिबरेट कराउण दे वास्ते जिवें उस वेले श्रोमणी अकाली दल होंद विच आया सी, अज एक नवी तहरीक जिहड़ी है वह जन्म लै रही है। मैं समझदा एडियां नामावर शख्सियतां दा एक मंच ते जुड़ना और एक ख्याल दे आले दुआले जुड़ना, इहदे नाल लाजम है कि स्थिति
ਬੜੀ ਤੇਜ਼ੀ ਨਾਲ ਨਾ ਸਿਰਫ ਸੁਧਰੇਗੀ ਪਰ ਤਬਦੀਲ ਹੋਏਗੀ। ਮੈਂ ਆਪਣੇ ਅਜ਼ੀਜ਼ ਦੋਸਤ GK ਸਾਹਿਬ ਔਰ ਸਰਨਾ ਸਾਹਿਬ ਉਹਨਾਂ ਨੂੰ ਇਸ ਗੱਲ ਦੀ ਮੁਬਾਰਕ ਵੀ ਦਿੰਦਾ ਹਾਂ ਕਿ ਸਾਡਾ ਖਿਆਲ ਸੀ ਕਿ ਬਾਦਲਾਂ ਦਾ ਸੂਫੜਾ ਅਸੀਂ ਸਾਰੇ ਰਲ ਕੇ ਪੰਜਾਬ ਵਿੱਚ ਪਹਿਲਾਂ ਸਾਫ਼ ਕਰਾਂਗੇ, ਪਰ ਇਹ ਬਾਜੀ ਤੁਸੀਂ ਲੈ ਗਏ ਹੋ ਜਿਹੜਾ ਬੰਨ ਨੂੰ ਜਿਹੜਾ ਨਗਾਰਾ ਤੁਸੀਂ ਅੱਜ ਵਜਾਇਆ। ਇੱਥੇ ਦਿੱਲੀ ਵਿੱਚ ਸੂਪੜਾ ਸਾਫ਼ ਹੋਣਾ ਜਿਹੜਾ ਹੈ ਉਹ ਤੈਅ ਹੈ, ਅਤੇ ਵਾਹਿਗੁਰੂ ਇਸ ਇਕੱਠ ਨੂੰ ਇਸ ਲਹਿਰ ਨੂੰ ਕੋਈ ਨਜ਼ਰ ਨਾ ਲਾ ਦੇਵੇ, ਬਾਕੀ ਕਿਸੇ ਗੱਲ ਦੀ ਕੋਈ ਘਾਟ ਜਿਹੜੀ ਹੈ ਉਹ ਨਜ਼ਰ ਨਹੀਂ ਆਉਂਦੀ। ਬਦਕਿਸਮਤੀ ਦੇ ਨਾਲ ਗੁਰਦੁਆਰਾ ਪ੍ਰਬੰਧ ਉਹਨਾਂ ਦੇ ਹੱਥਾਂ ਵਿੱਚ ਹੈ ਜਿਨ੍ਹਾਂ ਦੇ ਹੱਥਾਂ ਵਿੱਚ ਕੌਮ ਦੀ ਬਾਗਡੋਰ ਚਲੀ ਗਈ, ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਚਲਿਆ ਗਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਚਲਿਆ ਗਿਆ। ਮੈਨੂੰ ਇੱਕ ਬੰਦਾ ਕਹਿ ਰਿਹਾ ਸੀ ਕਿ ਜੀ ਸੁਖਬੀਰ ਸਿੰਘ ਬਾਦਲ ਜਪਜੀ ਸਾਹਿਬ ਦਾ ਪਾਠ ਮੁਕੰਮਲ ਨਹੀਂ ਕਰ ਸਕਦਾ, ਅਤੇ ਮੈਂ ਉਹਨੂੰ ਕਿਹਾ ਸੀ ਦੋਨੇ ਪਿਓ ਪੁੱਤਰ ਰਲ ਕੇ 5 ਪੌੜੀਆਂ ਨਹੀਂ ਮੁਕੰਮਲ ਕਰ ਸਕਦੇ, ਪਾਠ ਦੀ ਤਾਂ ਗੱਲ ਬਹੁਤ ਦੂਰ ਹੈ, 5 ਪੌੜੀਆਂ ਦਾ ਪਾਠ ਨਹੀਂ ਕਰ ਸਕਦੇ। ਔਰ 50 ਸਾਲ ਹੋ ਗਏ ਉਹਨਾਂ ਨੇ ਸ਼੍ਰੋਮਣੀ ਕਮੇਟੀ 'ਤੇ ਕਬਜ਼ਾ, ਅਕਾਲੀ ਦਲ 'ਤੇ ਕਬਜ਼ਾ, ਪੰਥ 'ਤੇ ਕਬਜ਼ਾ, ਔਰ ਜਿੰਨੀ ਐਕਸਪਲੋਇਟੇਸ਼ਨ ਪੰਥ ਦੀ ਇਸ ਸ਼ਕਤੀ ਔਰ ਜਜ਼ਬਾਤਾਂ ਦੀ ਇਸ ਪਰਿਵਾਰ ਨੇ ਕੀਤੀ ਆ, ਹੋਰ ਕਿਸੇ ਨੇ ਨਹੀਂ ਕੀਤੀ। ਸਾਧ ਸੰਗਤ, ਅੱਜ ਅਸੀਂ ਐਸੇ ਮੋੜ 'ਤੇ ਖਲੋਤੇ ਹਾਂ, ਐਸੇ ਦਹਾਨੇ 'ਤੇ ਖਲੋਤੀ ਹੈ ਸਮੁੱਚੀ ਸਿੱਖ ਕੌਮ। ਅੱਜ ਸਿੱਖ ਧਰਮ ਦੁਨੀਆ ਦਾ 5ਵਾਂ ਵੱਡਾ ਧਰਮ ਹੈ, ਔਰ 5ਵਾਂ ਵੱਡਾ ਧਰਮ ਬਣਨ ਦੇ ਵੇਲੇ ਸਾਡੀਆਂ ਜ਼ਿੰਮੇਵਾਰੀਆਂ ਹੋਰ ਵੀ ਵੱਧ ਜਾਂਦੀਆਂ ਨੇ। ਵਿਸ਼ਵ ਪੱਧਰ 'ਤੇ ਗਲੋਬਲਾਈਜੇਸ਼ਨ ਤੋਂ ਬਾਅਦ ਬਹੁਤ ਸਾਰੀਆਂ ਸਿਵਿਲਾਈਜੇਸ਼ਨ ਦੀ ਕਨਫਰੰਟੇਸ਼ਨ ਅਤੇ ਕਨਵਰਜੈਂਸ ਹੋ ਰਹੀ ਹੈ, ਉਸ ਦੇ ਵਿੱਚ ਸਿੱਖ ਕੌਮ ਨੇ ਆਪਣਾ ਬਣਦਾ ਰੋਲ ਜਿਹੜਾ ਹੈਗਾ ਬੜੀ ਸਿਆਣਪ ਦੇ ਨਾਲ ਨਿਭਾਉਣਾ। ਐਸੇ ਸਮੇਂ 'ਤੇ ਜ਼ਰੂਰਤ ਹੈ ਕਿ ਇੱਕ ਸਜੱਗ ਲੀਡਰਸ਼ਿਪ ਜਿਹੜੀ ਹੈ ਉਹ ਕੌਮ ਦੀ ਸਾਹਮਣੇ ਆਵੇ ਔਰ ਕੌਮ ਦੀ ਵਾਗਡਾਰ ਸੰਭਾਲੇ ਔਰ ਕੌਮ ਨੂੰ ਯੋਗ ਅਗਵਾਈ ਦੇ। ਲੇਕਿਨ ਜਿਸ ਕਿਸਮ ਦਾ ਸਿਲਸਿਲਾ ਚੱਲ ਰਿਹਾ, ਮੈਨੂੰ ਬੜਾ ਉਮਦਾ ਸ਼ਾਇਰ ਉਸਦਾ ਇੱਕ ਸ਼ੇਰ ਯਾਦ ਆ ਰਿਹਾ, ਉਹਨੇ ਬਹੁਤ ਖੂਬਸੂਰਤ ਫਰਮਾਇਆ ਕਿ ਜੋ ਬਾਤ ਮੁਨਾਸਿਬ ਹੈ, ਜੋ ਬਾਤ ਮੁਨਾਸਿਬ ਹੈ ਉਸੇ ਤੁਮ ਹਾਸਿਲ ਨਹੀਂ ਕਰਤੇ, ਜੋ ਬਾਤ ਮੁਨਾਸਿਬ ਹੈ ਉਸੇ ਤੁਮ ਹਾਸਿਲ ਨਹੀਂ ਕਰਤੇ, ਜੋ ਆਪਣੀ ਗਿਰਹਾ ਮੇ ਹੈ ਉਸੇ ਤੁਮ ਛੋੜ ਰਹੇ ਹੋ, ਜੋ ਆਪਣੀ ਗਿਰਹਾ ਮੇ ਹੈ ਉਸੇ ਤੁਮ ਛੋੜ ਰਹੇ ਹੋ। ਬੇਇਲਮ ਵੀ ਹੈ ਹਮ ਲੋਕ, ਗਫਲਤ ਵੀ ਹੈ ਤਾਰੀ, ਅਫਸੋਸ ਕੇ ਅੰਧੇ ਵੀ ਹਮ ਹੈ ਔਰ ਸੋ ਵੀ ਰਹੇ ਹੈ। ਅਕਬਰ ਇਲਾਹਾਬਾਦੀ ਨੇ ਇਹ ਗੱਲ 75-80 ਸਾਲ ਪਹਿਲਾਂ ਕਹੀ ਸੀ। ਅੱਜ ਕੌਮਾਂ ਦੀ ਤਕਦੀਰ 'ਤੇ ਇਹ ਗੱਲ ਅੱਜ ਵੀ ਟੁੱਕਦੀ ਹੈ। ਉਹਨੇ ਮੁਸਲਮਾਨਾਂ ਨੂੰ ਮੁਖਾਤਬ ਹੋ ਕੇ ਕਹੀ ਸੀ, ਮੈਂ ਆਪਣੀ ਕੌਮ ਨੂੰ ਮੁਖਾਤਬ ਹੋ ਕੇ ਕਹਿਣਾ ਕਿ ਅੱਜ ਜਾਗਣ ਦਾ ਵੇਲਾ ਹੈ, ਜਾਗ ਕੇ ਇੱਕ ਮੁੱਠ ਹੋਣ ਦੀ ਜ਼ਰੂਰਤ ਹੈ ਔਰ ਪੰਥ ਦੀ ਹੋਣੀ, ਪੰਥ ਦਾ ਮੁਸਤਕਬਿਲ ਜਿਹੜਾ ਹੈ ਉਸ ਨੂੰ ਸੰਭਾਲਣ ਦੀ ਜ਼ਰੂਰਤ ਹੈ। ਮੈਂ ਅੰਤ ਵਿੱਚ ਫਿਰ ਦਿੱਲੀ ਦੀ ਸਾਰੀ ਲੀਡਰਸ਼ਿਪ ਔਰ ਸਰ ਮਨਜੀਤ ਸਿੰਘ GK, ਸਰ ਪਰਮਜੀਤ ਸਿੰਘ ਜੀ ਸਰਨਾ, ਉਹਨਾਂ ਦੇ ਸਾਰੇ ਸਾਥੀ ਔਰ ਪੰਜਾਬ ਤੋਂ ਜਿੰਨੀਆਂ ਵੀ ਸ਼ਖਸੀਅਤਾਂ, ਸਰ ਰਣਜੀਤ ਸਿੰਘ ਜੀ ਬ੍ਰਹਮਪੁਰਾ, ਸਰ ਸੁਖਦੇਵ ਸਿੰਘ ਜੀ ਢੀਂਡਸਾ, ਸਰ ਰਵਿੰਦਰ ਸਿੰਘ ਜੀ, ਇਹ ਸਾਰੀਆਂ ਸੰਗਤਾਂ ਜਿੰਨੀਆਂ ਕਾਫਲਾ ਬਣਾ ਕੇ ਇੱਥੇ ਚੁੜੀਆਂ ਨੇ, ਆਓ ਰਲ ਕੇ ਇੱਕ ਦੂਜੇ ਦਾ ਹੱਥ ਫੜ ਕੇ ਇਹ ਜਿਹੜਾ ਸਫ਼ਰ ਹੈ ਜਿਸ ਦਾ ਆਗਾਜ਼ ਅੱਜ ਇੱਥੋਂ ਆਪਾਂ ਕਰਨ ਜਾ ਰਹੇ ਹਾਂ, ਪਹਿਲਾਂ ਅੰਮ੍ਰਿਤਸਰ ਵਿੱਚ
ਪਹਿਲੀ ਕਨਵੈਨਸ਼ਨ ਹੋਈ। ਦੂਸਰਾ ਇਹ ਜਿਹੜਾ ਸਫਰੇ ਅਕਾਲੀ ਤਹਿਰੀਕ, ਸਫਰੇ ਅਕਾਲੀ ਲਹਿਰ, ਉਹ ਸਫਰ ਦੇ ਆਪਾਂ ਸਾਰੇ ਪਾਂਧੀ ਬਣੀਏ ਅਤੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਸਾਨੂੰ ਕਾਮਯਾਬੀ ਬਖਸ਼ਣ, ਆਪਾਂ ਸਾਰੇ ਇੱਕ ਦੂਜੇ ਦੇ ਪੂਰਕ ਬਣ ਕੇ ਸਾਰਿਆਂ ਦੀ ਹਿੰਮਤ ਅਫਜ਼ਾਈ ਕਰੀਏ। ਇਹਨਾਂ ਸ਼ਬਦਾਂ ਨਾਲ ਮੈਂ ਸ਼ੁਭਕਾਮਨਾ ਵੀ ਦਿੰਦਾ ਹਾਂ ਔਰ ਵਧਾਈ ਵੀ ਦਿੰਦਾ ਹਾਂ ਸਾਰੀ ਲੀਡਰਸ਼ਿਪ ਨੂੰ, ਔਰ ਉਮੀਦ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਸ ਬੰਨ ਨੂੰ ਤੋਂ ਬਾਅਦ ਬੜਾ ਪਿਆਰਾ ਫੈਜ਼ ਦਾ ਸ਼ੇਰ ਹੈ ਕਿ ਜੋ ਬਾਤ ਚੱਲ ਨਿਕਲੀ, ਰਾਮੂ ਬੜੀਆ ਸਾਹਿਬ, ਜੋ ਬਾਤ ਚੱਲ ਨਿਕਲੀ ਵੋ ਬਾਤ ਕਹਾਂ ਠਹਿਰੀ, ਜੋ ਬਾਤ ਚੱਲ ਨਿਕਲੀ ਵੋ ਬਾਤ ਕਹਾਂ ਠਹਿਰੀ, ਨਾ ਬੂਏ ਗੁਲ ਠਹਿਰੀ ਨਾ ਬੁਲਬੁਲ ਕੀ ਜ਼ੁਬਾਨ ਠਹਿਰੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਕਿਰਪਾ ਕਰਨ, ਤੁਹਾਡੀ ਹਿੰਮਤ ਅਫਜ਼ਾਈ ਕਰਨ, ਫਤਿਹ ਤੁਹਾਡੇ ਪੈਰ ਚੁੰਮੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।